द वे फॉरवर्ड इज तुहाडा स्वागत है। मैं तुहाडा होस्ट हरजोत सिंह। अमेरिका विच टॉप स्कूल्स विच जाना एक अमेरिकन ड्रीम है, बट लेटली ये वेख्या गया है ये जिहड़ा ड्रीम है एक सोसाइटी दे एक पर्टिकुलर सैक्शन जिहड़े बहुत पैसे वाली फैमिलीज़ या बड़े इन्फ्लुएंस वाली फैमिलीज़ हैं उन्होंने बच्चों तक लिमिटेड रह गया। बट साडे कोल साडी कम्यूनिटी दे होनहार नौजवान तरनजीत सिंह इत्थे अज मौजूद हैं, जिन्हां ने जिहड़े बड़े हम्बल बैकग्राउंड तो हैं और पब्लिक स्कूल्स विच पढ़ के ए टॉप इंजीनियरिंग स्कूल MIT मैसाचुसेट्स इंस्टीट्यूट ऑफ टेक्नोलॉजी तो इन्होंने अपनी इंजीनियरिंग की है और हुण पास आउट होके फाइनैंस की दुनिया में एक टॉप लैवल पर पहुँचे हुए हैं। असी अज गल करांगे, असी स्वागत करते हाँ तरनजीत सिंह। थैंक यू तरनजीत सिंह जी, थोड़ा बहुत बहुत स्वागत है। थैंक यू तरनजीत सिंह जी, सानू अपने बारे कुछ पहला दसो कि तुसी इस कंट्री च कद आए। मैं 2010 विच न्यूयॉर्क आया, पंजाब तो बॉर्न पिंड डरोली कलां च होया जी। हाँ जी, ते तुसी अपनी फैमिली बैकग्राउंड के बारे कुछ दसोगे सानू? हाँ जी, जो 2010 विच आया सी जो पापा गैस स्टेशन पर काम करना उन्होंने शुरू किया, उस तो नाल मम्मी दो तीन फैमिली लिए कुकिंग करते सी। तो मैं इतने पब्लिक हाई स्कूल विलियम कुलेन ब्रायंट हाई स्कूल गया, उत्थे 4 साल स्पेंड किए क्योंकि 14 साल का सी जदों मैं आया सी 9th grade विच, उत्थे मैं शुरू किया। हाँ जी, तरनजीत सिंह जी, ये 9th grade तुसी इत्थे आए हो, पब्लिक स्कूल तुसी स्कूलिंग की है और उस तो बाद तुहाडा जिहड़ा ये MIT तक का सफ़र है, हाँ जी, ये किवें तय होंगे सानू इस बारे कुछ दसो। ये मैंने जो मैं 9th grade आया सी तो टॉप यूनिवर्सिटीज़ बारे पता नहीं सी कुछ भी कि केड़ी केड़ी यूनिवर्सिटीज़ चंगी हैं तो कि वास्ते चंगी हैं। तो उदे जो 9th grade मैं चेता है कि जो रिजल्ट एंड गया सी तो उदो फिर मैथ विच नंबर दे के एक टीचर ने कहा कि तेनू MIT अप्लाई करना चाहिए आ। फिर उस तो बाद हौली हौली 10th grade विच पढ़िया कि कितने कितने अप्लाई करना है, किदा किदा करना है, नाल टीचर्स की गाइडेंस ली, टीचर्स ने बहुत हेल्प की, उन्होंने देखा कि जो हाई स्कूल सी वो इन्ना खास रेकोगनाइज स्कूल नहीं सी पर फिर भी टीचर्स बहुत बढ़िया सी। तो फिर टीचर्स नाल आउटसाइड क्लास भी बथेरा काम किया, प्रोजेक्ट्स ते काम किया, तो फिर उन्होंने इनकरेज किया कि हाँ तू कर सकता है, तो नाले सारी स्कॉलरशिप्स बारे दसिया कि केड़ी केड़ी स्कॉलरशिप्स अवेलेबल आ, ईवन दो कि फाइनैंशली तुसी अफोर्ड नहीं कर सकते क्योंकि MIT पर ईयर तुहानू अबाउट $65,000 अ ईयर चाहिए आ, तो दैट्स ए क्वार्टर ऑफ $1 million फॉर ओवर द 4 years। तो इस करके फिर उन्होंने सारा पूरा गाइड किया कि कितने की करना चाहिए, किदा किदा करना चाहिए। तो ये तुसी जिहड़ी MIT च पढ़ाई की है तुसी ये स्कॉलरशिप ते की है? हाँ जी, फुल 4 years। केड़ी स्कॉलरशिप ते? स्कॉलरशिप एक क्वेस्टब्रिज ऑर्गनाइजेशन है, एक नॉन प्रॉफिट ऑर्गनाइजेशन है जेडे लो इनकम फैमिलीज़ नू पिक करके उन्होंने टॉप कॉलेज विच लेके जाते हैं। उन्हों का मेन मोटिव यह है कि जेडे टॉप जिन्हों कह देंगे कि बिलो पॉवर्टी लाइनस जी फैमिलीज़ है उन्होंने भी बहुत टैलेंट हैगा आ जड़ा, पर कॉलेज रैप्रजेंट नहीं होंगे, रैप्रजेंट होंगे जो टॉप 1% जिन्हों को रिसोर्स सारे है, जेडे सारे पैसा लगा सकते हैं, जे शुरू तो ही अपने बच्चों प्राइवेट स्कूलों में पाते हैं तो नरिश करते हैं क्योंकि उन्होंने एम पहले दिन तो एम हों कि असी आह वाली यूनिवर्सिटी अपने बच्चे भेजना आ। इस करके फिर इस क्वेस्टब्रिज का मोटिव यह है कि असी लोअर इनकम फैमिलीज़ तो बच्चे पिक करके उन्होंने अगे लेके जाना आ। तो फिर वो कि तुसी क्वेस्टब्रिज लिए किदा अप्लाई करते हैं, तुसी उन्हां दी सेपरेट एप्लीकेशन होंदी आ, जो बाकी रेगुलर कॉलेजेस दी एप्लीकेशन दिसंबर च होंदी आ पर क्वेस्टब्रिज दी एप्लीकेशन डेडलाइन सितंबर च होंदी आ। तो फिर तुसी फर्स्ट क्वेस्टब्रिज लिए अप्लाई करते हैं तो जदों तुसी एक्सेप्ट हो जाते हैं उन्हां दे 40 डिफरेंट पार्टनर्स आ, तो पार्टनर यूनिवर्सिटीज़ आ, सारे टॉप यूनिवर्सिटी के पार्टनर्स आ। सो वंस यू गैट इन टू क्वेस्टब्रिज तुसी फिर जो उन्होंने रेगुलर कॉलेज अप्लाई करते हैं, इफ़ यू गैट इन टू एनी ऑफ दोज कॉलेजेस तो फिर फुल 4 ईयर स्कॉलरशिप मिल जाती है। तो इस दसिया कि एक जी एलिजिबिलिटी है वो थोड़ी जो इकनोमिक स्टेटस है फैमिली का, तो उसके अलावा मैरिट भी वेखते हो? हाँ जी, मैरिट तो क्योंकि उन्होंने वो बच्चे पिक करने हैं जो सोचते हैं कि अगे जाके टॉप यूनिवर्सिटी एक्सेप्ट हो सकते हैं क्योंकि वो तो एक सैपरेट डिसीजन है ना, उन्होंने मेन मकसद है कि असी डाइवर्सिटी क्रिएट करनी यूनिवर्सिटीज़ में, तो लो इनकम फैमिलीज़ के बच्चों इनकरेज करना है पर वो बच्चों पिक करना है जेडे
ਅਸੈਪਟ ਹੋ ਸਕਦੇ ਆ ਜਿਹਨਾਂ ਨੇ ਡੈਮੋਨਸਟ੍ਰੇਟ ਕੀਤੀ ਹੈ ਐਬਿਲਿਟੀ ਜੀ ਹਾਂਜੀ ਤੇ ਉਹ ਇੱਕ ਇੱਕ ਸੋਰਸ ਆਫ ਇੱਕ ਇਨਕਰੇਜਮੈਂਟ ਹੈ ਦਿੰਦੇ ਆ ਤੇ ਨਾਲੇ ਫਿਰ ਜੋ ਤੁਸੀਂ ਯੂਨੀਵਰਸਿਟੀਜ਼ ਜਾਂਦੇ ਆ ਤਾਂ ਉਹਨਾਂ ਉਹ ਰੈਕੋਗਨਾਈਜ਼ਡ ਇਹ ਆਰਗਨਾਈਜੇਸ਼ਨ ਆ ਇਸ ਕਰਕੇ ਜਦੋਂ ਉਹਨਾਂ ਨੇ ਦੇਖਣਾ ਕਿ ਆ ਬੱਚਾ ਹੈ ਮੈਰਿਟ 'ਤੇ ਵੀ ਹੈਗਾ ਆ ਅਤੇ ਨਾਲ ਕੁਐਸਟਬੇ ਸਕਾਲਰ ਵੀ ਹੈ ਮਤਲਬ ਇਨ ਸਟਰਗਲ ਕੀਤੀ ਹੈ ਜਦੋਂ ਪੜ੍ਹਾਈ ਵਿੱਚ ਇਹਨੂੰ ਪੂਰੇ ਬੈਕਗਰਾਊਂਡ ਨਹੀਂ ਇਹਦਾ ਐਜੂਕੇਸ਼ਨ ਲਈ ਹੈਗਾ ਸੀ ਇਸ ਕਰਕੇ ਉਹ ਫਿਰ ਤੁਹਾਨੂੰ ਇੱਕ ਡਿਫਰੈਂਟ ਨਜ਼ਰ ਨਾਲ ਦੇਖਦੇ ਆ ਤੁਹਾਨੂੰ ਜ਼ਿਆਦਾ ਪ੍ਰੈਫਰ ਕਰੂਗੇ ਕਿਉਂਕਿ ਉਹਨਾਂ ਨੇ ਅੱਜ ਕੱਲ੍ਹ ਯੂਨੀਵਰਸਿਟੀਜ਼ ਦਾ ਮਕਸਦ ਇਹ ਹੈ ਕਿ ਅਸੀਂ ਟੋਪ 1% ਨੂੰ ਛੱਡ ਕੇ ਵੀ ਬਾਕੀ ਹੋਰ ਡਾਇਵਰਸਿਟੀ ਕ੍ਰੀਏਟ ਕਰਨੀ ਹੈ ਫਿਰ ਉਹ ਫੈਕਟਰ ਤੁਹਾਨੂੰ ਬਹੁਤ ਇੰਪੋਰਟੈਂਟ ਪਲੇ ਕਰ ਜਾਂਦਾ ਹੈ ਬਿਲਕੁਲ ਅਤੇ ਤਰਨਜੀਤ ਜੀ ਅਸੀਂ ਸਾਡੀ ਹਾਲੇ ਵੀ ਇੱਕ ਕਮਿਊਨਿਟੀ ਇੱਕ ਇਮੀਗ੍ਰੈਂਟ ਕਮਿਊਨਿਟੀ ਹੈ ਸਾਡੀ ਫੈਮਿਲੀਜ਼ ਨੂੰ ਸਾਡੇ ਬੱਚਿਆਂ ਨੂੰ ਇਹ ਜਿਹੜੇ ਰਿਸੋਰਸਿਸ ਅਵੇਲੇਬਲ ਹਨ ਇਹਨਾਂ ਦੇ ਬਾਰੇ ਨਹੀਂ ਪਤਾ ਹੁੰਦਾ ਹਾਂਜੀ ਔਰ ਸਾਡਾ ਤੁਹਾਨੂੰ ਬੁਲਾਉਣ 'ਚ ਇੱਕ ਪਰਪਜ਼ ਇਹ ਹੈ ਕਿ ਤੁਸੀਂ ਇਹ ਜਿਹੜੀ ਇਨਫੋਰਮੇਸ਼ਨ ਜੋ ਤੁਹਾਡੇ ਕੋਲ ਹੈ ਇਹ ਸ਼ੇਅਰ ਕਰੋ ਤੁਸੀਂ ਸਾਡੇ ਬੱਚੇ ਨਾਲ ਅਤੇ ਤੁਸੀਂ ਸਾਨੂੰ ਦੱਸੋਗੇ ਕਿ ਹੋਰ ਇੱਦਾਂ ਦੀ ਕਿਹੜੀ ਸਕੋਲਰਸ਼ਿਪਸ ਹਨ ਜਿਹੜੇ ਸਾਡੀ ਕਮਿਊਨਿਟੀ ਦੇ ਬੱਚੇ ਅਵੇਲ ਕਰ ਸਕਦੇ ਹਨ ਇੱਕ ਹੋਰ ਸਕਾਲਰਸ਼ਿਪ ਹੈ ਪੋਸੀ ਸਕਾਲਰਸ਼ਿਪ ਉਹਨਾਂ ਦੇ ਵੀ ਡਿਫਰੈਂਟ ਪਾਰਟਨਰ ਯੂਨੀਵਰਸਿਟੀਜ਼ ਹੈ ਉਹਨਾਂ ਦਾ ਡਿਫਰੈਂਟ ਐਪਲੀਕੇਸ਼ਨ ਪ੍ਰੋਸੈਸ ਆ ਪਰ ਹੋਰ ਸਕਾਲਰਸ਼ਿਪਸ ਤੋਂ ਇਲਾਵਾ ਇੱਕ ਬਹੁਤੇ ਬੱਚਿਆਂ ਨੂੰ ਨਹੀਂ ਪਤਾ ਕਿ ਜਿਹੜੇ ਟੋਪ ਯੂਨੀਵਰਸਿਟੀਜ਼ ਹੈ ਹਾਰਵਰਡ MIT ਸਟੈਨਫਰਡ ਯੇਲ ਇਹਨਾਂ 'ਚ ਜੇ ਤੁਸੀਂ ਐਕਸੈਪਟ ਹੋ ਵੀ ਜਾਂਦੇ ਆ ਵਿਦਆਊਟ ਐਨੀ ਸਕਾਲਰਸ਼ਿਪ ਉਹ ਫਾਈਨੈਂਸ਼ੀਅਲ ਏਡ ਉਹਨਾਂ ਦੀ ਇੰਨੀ ਜਨਰਸ ਆ ਕਿ ਇਫ ਅਤੇ ਤੁਹਾਡੀ ਫੈਮਿਲੀ ਇਨਕਮ $75,000 ਤੋਂ ਘੱਟ ਆ ਤੁਹਾਨੂੰ ਫੁੱਲ 4 ਈਅਰ ਗਰੰਟੀ ਕਰੀ ਦਿੰਦੇ ਆ ਅਤੇ ਉਹ ਕਿਉਂਕਿ ਉਹਨਾਂ ਨੂੰ ਤਾਂ ਟੈਲੈਂਟ ਚਾਹੀਦਾ ਉਹਨਾਂ ਨੂੰ ਇਹ ਨਹੀਂ ਦੇਖਣਾ ਕਿ ਅਸੀਂ ਤੋਂ ਪੈਸੇ ਲੈਣੇ ਉਹਨਾਂ ਕੋਲ ਇੰਡਾਉਮੈਂਟ ਫੰਡ 'ਚ ਬਥੇਰੇ ਪੈਸੇ ਆ ਇਸ ਕਰਕੇ ਤੁਸੀਂ ਇਹ ਨਾ ਸੋਚੋ ਕਿ ਮੈਂ ਇਸ ਟੋਪ ਯੂਨੀਵਰਸਿਟੀ 'ਚ ਜਾਣਾ ਹੈ ਅਤੇ ਮੈਂ ਇੱਥੇ ਕਿੱਦਾਂ ਅਫੋਰਡ ਕਰ ਸਕਦਾ ਉਹ ਚੀਜ਼ ਉਹਨਾਂ ਨੇ ਤੁਸੀਂ ਅਕਸੈਪਟ ਹੋ ਜਾਓ ਤੁਹਾਨੂੰ ਚੀਜ਼ ਜ਼ਰੂਰ ਮਿਲ ਸਕਦੀ ਆ ਜ਼ਰੂਰ ਤਰਨਜੀਤ ਜੀ ਤੁਸੀਂ ਸਾਨੂੰ ਦੱਸੋਗੇ ਜੋ ਸਾਡੇ ਬੱਚੇ ਐਸਪਾਇਰਿੰਗ ਹਨ ਕਿ ਉਹ ਇਨ ਕਾਲਜਿਸ ਵਿੱਚ ਜਾਣਾ ਚਾਹੁੰਦੇ ਨੇ ਹਾਂਜੀ ਔਰ ਜਿਹੜੇ ਇਸ ਵੇਲੇ 9th, 10th ਔਰ ਲੇਟਰ ਪਾਰਟ ਆਫ ਮਿਡਲ ਸਕੂਲ ਹਨ ਉਹ ਐਸੀ ਕੀ ਚੀਜ਼ਾਂ ਇਸ ਵੇਲੇ ਕਰ ਸਕਦੇ ਹਨ ਜਿਸ ਦੇ ਨਾਲ ਉਹਨਾਂ ਦੀ ਜਿਹੜੀ ਐਪਲੀਕੇਸ਼ਨਸ ਹਨ ਉਹ ਜ਼ਿਆਦਾ ਸਟਰੋਂਗ ਹੁੰਦੀਆਂ ਇਨ ਸਕੂਲ ਵਿੱਚ ਐਡਮਿਸ਼ਨ ਵਾਸਤੇ ਹਾਂਜੀ ਹਰੇਕ ਤੁਸੀਂ ਮੰਨੋਗੇ ਨਹੀਂ ਪਰ ਹਰੇਕ ਬੱਚੇ 'ਚ ਕੁਛ ਨਾ ਕੁਛ ਪੈਸ਼ਨ ਹੁੰਦਾ ਜਿਹੜਾ ਕਰਨਾ ਚਾਹੁੰਦਾ ਆ ਮੈਂ ਚੇਤਾ ਛੋਟਾ ਹੁੰਦਾ ਉਦੋਂ ਤਾਂ ਘਰਦਿਆਂ ਤੋਂ ਝਿੜਕਾਂ ਖਾਈਦੀਆਂ ਹੁੰਦੀਆਂ ਸੀ ਜਦੋਂ ਵੀ ਕੋਈ ਖਿਡੌਣਾ ਮਿਲਦਾ ਹੁੰਦਾ ਸੀ ਮੈਂ ਉਹਨੂੰ ਤੋੜ ਕੇ ਪਹਿਲਾਂ ਉਹਦੀ ਮੋਟਰ ਕੱਢਦਾ ਹੁੰਦਾ ਸੀ ਅਤੇ ਉਦੋਂ ਮੋਟਰ ਕੱਢ ਕੇ ਉਹਨਾਂ ਖੇਡਣਾ ਉਹਦੀ ਹੋਰ ਚੀਜ਼ਾਂ ਬਣਾਉਣੀਆਂ ਅਤੇ ਫਿਰ ਇਹ ਮੈਨੂੰ ਸ਼ੁਰੂ ਤੋਂ ਸ਼ੌਂਕ ਸੀ ਕਿ ਮੈਂ ਚੀਜ਼ਾਂ ਬਣਾਉਣੀਆਂ ਤੋੜਨੀਆਂ ਬਣਾਉਣੀਆਂ ਅਤੇ ਇਸ ਕਰਕੇ ਫਿਰ 9th, 10th 'ਚ ਆ ਕੇ ਫਿਰ ਮੈਂ ਜਦੋਂ ਟੀਚਰਸ ਨੇ ਦੱਸਿਆ ਕਿ ਇੱਕ ਰੋਬੋਟਿਕਸ ਕੰਪੀਟੀਸ਼ਨ ਆ ਤਾਂ ਫਿਰ ਮੈਂ ਹਾਈ ਸਕੂਲ 'ਚ ਟੀਚਰਸ ਨਾਲ ਮਿਲ ਕੇ ਟੀਮ ਤਿਆਰ ਸ਼ੁਰੂ ਕੀਤੀ ਜਿਸ 'ਚ ਅਸੀਂ 6 ਹਫ਼ਤਿਆਂ 'ਚ ਇੱਕ ਰੋਬੋਟ ਤਿਆਰ ਕੀਤਾ ਜਿਹੜਾ ਅਸੀਂ ਫਿਰ ਕੰਪੀਟੀਸ਼ਨ ਵੀ ਗਏ ਜਿੱਤਿਆ ਵੀ ਨੈਸ਼ਨਲਸ ਵਿੱਚ ਵੀ ਗਏ ਅਤੇ ਇੱਦਾਂ ਦੇ ਜਦੋਂ ਹੁਣ ਤੁਸੀਂ ਘਰ ਬੈਠੇ ਆ ਸਮਰ ਆਉਣ ਵਾਲੀ ਹੈ ਤੁਸੀਂ ਕੋਈ ਆਪਣਾ ਜੋ ਵੀ ਤੁਹਾਨੂੰ ਚੰਗਾ ਲੱਗਦੀ ਚੀਜ਼ ਉਹਨੂੰ ਕਰੋ ਉਹਨੂੰ ਛੋਟਾ ਜਿਹਾ ਕੋਈ ਪ੍ਰੋਜੈਕਟ ਤਿਆਰ ਕਰੋ ਅਤੇ ਫਿਰ ਤੁਸੀਂ ਜਿਹੜੀ ਯੂਨੀਵਰਸਿਟੀ ਜਾਣਾ ਚਾਹੁੰਦੇ ਹੋ ਉੱਥੇ ਦੇ ਪ੍ਰੋਫੈਸਰ ਬਹੁਤ ਐਕਸੈਸੀਬਲ ਆ ਮੈਨੂੰ ਕਿੰਨਿਆਂ ਨਾਲ ਮਿਲਿਆ ਗੇਰਾ ਗੱਲ ਕੀਤੀ ਆ ਬਹੁਤ ਜ਼ਿਆਦਾ ਐਕਸੈਸੀਬਲ ਆ ਅਤੇ ਉਹਨਾਂ ਨੂੰ ਜਿਹੜੇ ਬੱਚੇ ਐਕਸਪਾਇਰਿੰਗ ਆ ਉਹਨਾਂ ਨੂੰ ਕੰਮ ਕਰਨਾ ਬਹੁਤ ਚੰਗਾ ਲੱਗਦਾ ਆ ਇਸ ਕਰਕੇ ਫਿਰ ਤੁਸੀਂ ਕੋਈ ਵੀ ਪ੍ਰੋਜੈਕਟ ਤਿਆਰ ਕਰੋ ਫਿਰ ਉਹਨਾਂ ਨੂੰ ਤੁਸੀਂ ਈਮੇਲ ਕਰ ਸਕਦੇ ਆ ਕੋਈ ਵੀ ਪ੍ਰੋਫੈਸਰ ਨੂੰ 2-3 ਜਣਿਆਂ ਨੂੰ ਕਰੋ ਇੱਕ ਜਣਾ ਜ਼ਰੂਰ ਰਿਪਲਾਈ ਕਰੂਗਾ ਕਿ ਮੈਂ ਆਹ ਚੀਜ਼ ਆਹ ਪ੍ਰੋਜੈਕਟ ਤਿਆਰ ਕੀਤਾ ਆ ਮੈਨੂੰ ਅੱਗੇ ਕਰਨਾ ਚਾਹੁੰਦਾ ਅਤੇ ਗਾਈਡੈਂਸ ਮਿਲਦੀ ਆ ਫਿਰ ਉਸ ਚੀਜ਼ ਬਾਅਦ ਜਦੋਂ ਹੁਣ ਤਾਂ ਉਹ ਤਾਂ ਛੋਟਾ ਜਿਹਾ ਪ੍ਰੋਜੈਕਟ ਹੈ ਉਹਨੂੰ ਤੁਸੀਂ ਤੁਹਾਨੂੰ ਇੱਕ ਨੌਲੇਜ ਗੇਨ ਹੋਈ ਇੱਕ ਤੁਸੀਂ ਪ੍ਰੋਫੈਸਰ ਨਾਲ ਤੁਹਾਡੀ ਇੱਕ ਰਿਲੇਸ਼ਨਸ਼ਿਪ ਬਣੀ ਆ ਫਿਰ ਜਦੋਂ ਤੁਸੀਂ ਹੁਣ ਜਦੋਂ ਅਪਲਾਈ ਕਰਨਾ ਹੈ ਫਿਰ ਤੁਸੀਂ ਉਹ ਰੈਫਰ ਕਰ ਸਕਦੇ ਕਿ ਮੈਂ ਹਾਂਜੀ ਤੁਹਾਡੇ ਯੂਨੀਵਰਸਿਟੀ ਦੇ ਪ੍ਰੋਫੈਸਰ ਨਾਲ ਕੰਮ ਕਰ ਚੁੱਕਾ ਹਾਂ ਅਤੇ ਉਹ ਵੀ ਤੁਹਾਨੂੰ ਇੰਡੋਰਸ ਕਰ ਸਕਦੇ ਆ ਕਿ ਹਾਂਜੀ ਇਹ ਬੱਚਾ ਸੱਚੀ ਸਹੀ ਗੱਲ ਹੈ ਪੈਸ਼ਨੇਟ ਆ ਆਪਣੇ ਕੰਮ 'ਚ ਧਿਆਨ ਦਿੰਦਾ ਆ ਇਸ ਕਰਕੇ ਇਹਨੂੰ ਰੱਖਿਆ ਜਾਵੇ ਉਹ ਚੀਜ਼ ਇੱਕ ਬਿਗ ਫੈਕਟਰ ਪਲੇ ਕਰਦਾ ਆ ਅਤੇ ਜਦੋਂ ਤੁਸੀਂ ਹੁਣ 9th, 10th ਗ੍ਰੇਡ ਵਿੱਚ ਆ ਤੁਸੀਂ ਕਾਲਜ ਬਾਰੇ ਅਸੀਂ ਨਹੀਂ ਸੋਚਦੇ ਮੈਂ ਵੀ ਨਹੀਂ ਸੋਚਦਾ ਸੀ ਪਰ ਲੱਕੀਲੀ ਮੈਂ ਆਊਟਸਾਈਡ ਕਲਾਸਿਸ ਇੱਕ ਦੋ ਪ੍ਰੋਜੈਕਟ ਕੀਤੇ ਟੀਚਰਸ ਨਾਲ ਅਤੇ ਇੱਕ ਰਿਲੇਸ਼ਨਸ਼ਿਪ ਇੱਦਾਂ ਦੀ ਬਣ ਗਈ ਕਿ ਉਹ ਮੈਨੂੰ ਪਰਸਨਲ ਲੈਵਲ 'ਤੇ ਜਾਣਨ ਲੱਗ ਪਏ ਸੀ ਫਿਰ ਜਦੋਂ ਕਾਲਜਿਸ ਅਪਲਾਈ ਕਰਨ ਦੀ ਵਾਰੀ ਆਈ ਤਾਂ ਉਹਨਾਂ ਨੇ ਜੋ ਰੈਕਮੈਂਡੇਸ਼ਨ ਲੈਟਰ ਲਿਖੀ ਉਹ ਬਹੁਤ ਬਿਗ ਪਲੇ ਫੈਕਟਰ ਪਲੇ ਕਰਦੀ ਹੈ ਇਸ ਕਰਕੇ ਉਹ ਵੀ ਚੀਜ਼ਾਂ ਬਹੁਤ ਜ਼ਰੂਰੀ ਹੈ ਪਰ ਅਸੀਂ ਉਹਨਾਂ ਨੂੰ ਲਾਈਟਲੀ ਲੈ ਜਾਂਦੇ ਹਾਂ ਅੱਛਾ ਜੀ ਅਤੇ ਤੁਸੀਂ ਇਹ ਐਡਵਾਈਸ ਕਰ ਰਹੇ ਹੋ ਕਿ ਜਿਹੜੇ ਉੱਥੇ ਪ੍ਰੋਫੈਸਰਸ ਹਨ ਜਿਹੜੇ ਰਿਸਰਚਰਸ ਹਨ ਉਹਨਾਂ ਦੇ ਨਾਲ ਜਿਹੜਾ ਰਿਲੇਸ਼ਨਸ਼ਿਪ ਹੈ ਉਹ ਡਿਵੈਲਪ ਕੀਤਾ ਜਾਏ ਕਿਉਂਕਿ ਉਹਨਾਂ ਦੀ ਰਿਕਮੈਂਡੇਸ਼ਨਸ ਵੀ ਬੜਾ ਸਟਰੋਂਗ ਰੋਲ ਜਿਹੜਾ ਉਹ ਪਲੇ ਕਰਦੇ ਹਨ
ਹੁਣ ਅੱਗੇ ਗਰਮੀਆਂ ਆ ਰਹੀਆਂ ਨੇ, ਹਾਂਜੀ, ਵਟ ਇਜ਼ ਦਾ ਬੈਸਟ ਯੂਜ਼ ਯੂ ਨੋ ਯੂ ਵੁੱਡ ਐਡਵਾਈਜ਼ ਕਿ ਕੁਛ ਕਿਸ ਇਸ ਕਿਸਮ ਦੀ ਚੀਜ਼ਾਂ ਜੋ ਸਟੂਡੈਂਟਸ ਕਰ ਸਕਣ ਜੋ ਅੱਗੇ ਉਹਨਾਂ ਨੂੰ ਕੰਮ ਆਏ? ਹਾਂਜੀ, ਸਮਰ ਵਿੱਚ ਤੁਸੀਂ ਲਾਈਕ ਸਾਰੇ ਬੱਚੇ ਹੁੰਦੇ ਕਿ ਖੇਡਣਾ ਇੰਜੋਏ ਕਰਨਾ, ਉਹ ਤਾਂ ਜੀ ਜ਼ਰੂਰ ਹੈ, ਪਰ ਦਿਨ 'ਚ 2-3 ਘੰਟੇ ਜ਼ਰੂਰ ਇੱਦਾਂ ਸਪੈਂਡ ਕਰੋ ਕਿ ਮੈਂ ਜਿਹੜਾ ਅੱਗੇ ਕੰਮ ਕਰਨਾ ਚਾਹੁੰਦਾ ਉਸ ਚੀਜ਼ ਫੀਲਡ 'ਚ ਅੱਜ ਕੀ ਹੋ ਰਿਹਾ ਹੈ, ਕੀ ਇਸ ਵੇਲੇ ਪੈਟਰਨਸ ਆ, ਕੀ ਰੀਸਰਚ ਲੇਟੈਸਟ ਡਿਵੈਲਪਮੈਂਟਸ ਕੀ ਆ, ਹਾਂਜੀ, ਫਿਰ ਤੁਸੀਂ ਉੱਤੇ ਕੰਮ ਕਰੋਗੇ ਤੁਹਾਨੂੰ ਜ਼ਰੂਰ ਹਰੇਕ ਬੰਦੇ 'ਚ ਇੱਕ ਆਈਡੀਆ ਜ਼ਰੂਰ ਆਉਂਦਾ ਜਿਹੜਾ ਕਿਸੇ ਨੇ ਸੋਚਿਆ ਨਹੀਂ ਹੁੰਦਾ, ਤੁਸੀਂ ਉਹ ਸੋਚ ਕਰ ਸਕਦੇ ਆ, ਉਹਦੇ ਬਾਰੇ ਕੁਛ ਛੋਟਾ ਬਲੌਗ ਲਿਖ ਸਕਦੇ ਹਾਂ, ਅਤੇ ਫਿਰ ਜ਼ਰੂਰ ਹੈ ਜੇ ਤੁਹਾਡਾ ਕੋਈ ਬਲੌਗ ਬਹੁਤ ਯੂਨੀਕ ਆ, ਤੁਸੀਂ ਆਊਟ ਅੱਜ ਕੱਲ੍ਹ ਤਾਂ ਸਾਰਿਆਂ ਕੋਲ ਇੰਟਰਨੈਟ ਅਵੇਲੇਬਲ ਆ, ਤੁਸੀਂ ਸਾਰੇ ਇੰਟਰਨੈਟ 'ਤੇ ਪਾ ਕੇ ਜੇ ਤੁਹਾਡੀ ਚੀਜ਼ ਵਧੀਆ ਤਾਂ ਤੁਹਾਨੂੰ ਤਾਂ ਬਥੇਰੇ ਲੋਕਾਂ ਨੇ ਦੇਖ ਲੈਣਾ ਆ, ਇੱਦਾਂ ਹੀ ਤੁਸੀਂ ਛੋਟੀ ਜਿਹੀ ਕਮਿਊਨਿਟੀ ਤੱਕ ਵੀ ਤੁਸੀਂ ਰੀਚ ਆਊਟ ਕਰ ਸਕਦੇ ਹੋ, ਤੁਹਾਨੂੰ ਕੋਈ ਨਾ ਕੋਈ ਫੀਡਬੈਕ ਜ਼ਰੂਰ ਮਿਲੂਗਾ। ਉਸ ਫੀਡਬੈਕ ਨਾਲ ਕੀ ਹੁੰਦਾ ਹੈ ਕਿ ਇੱਕ ਤੁਹਾਨੂੰ ਰੈਕੋਗਨੇਸ਼ਨ ਮਿਲਦੀ ਆ, ਫਿਰ ਜੇ ਤੁਸੀਂ ਹੁਣ ਬਾਅਦ 'ਚੋਂ ਕਾਲਜਿਸ ਨੂੰ ਅਪਲਾਈ ਕਰਨਾ, ਤੁਸੀਂ ਉਸ ਚੀਜ਼ ਨੂੰ ਰੈਫਰੈਂਸ ਕਰ ਸਕਦੇ ਹਾਂ ਕਿ ਹਾਂਜੀ ਮੈਂ ਆਹ ਚੀਜ਼ ਕੀਤੀ ਸੀ, ਮੈਨੂੰ ਆਹ ਫੀਡਬੈਕ ਮਿਲਿਆ, ਇਸ ਕਰਕੇ ਮੈਨੂੰ ਕੰਟੀਨਿਊ ਕਰਨਾ ਚਾਹੁੰਦਾ ਹਾਂ। ਕਿਉਂਕਿ ਕਾਲਜ ਨੰਬਰ ਤਾਂ GPA SAT ਸਕੋਰ ਉਹ ਤਾਂ ਰਿਕੁਆਇਰਡ ਹੈਗੇ ਆ, ਉਹ ਤੋਂ ਬਿਨਾਂ ਤਾਂ ਸਰਦਾ ਨਹੀਂ, ਪਰ ਉਹ ਤੋਂ ਇਲਾਵਾ ਤੁਸੀਂ ਬਾਕੀ ਤੁਹਾਡਾ ਕੰਪੀਟੀਸ਼ਨ, ਜਦੋਂ ਤੁਸੀਂ ਕਿਹਾ ਕਿ ਟੋਪ 1% ਦੇ ਕਿਡਸ ਬੱਚਿਆਂ ਨਾਲ ਆ, ਉਹਨਾਂ ਦੇ ਪੇਰੈਂਟਸ ਨੇ ਉਹਨਾਂ ਤੋਂ ਸ਼ੁਰੂ ਤੋਂ ਇੱਦਾਂ ਦੇ ਰਿਸੋਰਸਿਸ ਦਿੱਤੇ ਹੋ ਕਿ ਉਹਨਾਂ ਨੇ ਬਹੁਤ ਸਾਰੇ ਕੰਮ ਆਊਟਸਾਈਡ ਕਲਾਸਿਸ ਕੀਤੇ ਆ ਜਿਹੜੇ ਉਹ ਆਪਣੇ ਐਸੇਸ ਵਿੱਚ ਲਿਖ ਸਕਦੇ ਆ, ਅਤੇ ਤੁਹਾਨੂੰ ਆਪਣੀ ਐਪਲੀਕੇਸ਼ਨ ਨੂੰ ਬਹੁਤ ਸਟਰੋਂਗ ਬਣਾ ਸਕਦੇ ਆ। ਇਸ ਕਰਕੇ ਤੁਸੀਂ ਜੇ ਛੋਟੇ 9th-10th ਗ੍ਰੇਡ 'ਚ ਇੱਦਾਂ ਦੇ ਛੋਟੇ ਬਲੌਗ ਵੀ ਲਿਖ ਸਕਦੇ ਆ, ਫਿਰ ਤੁਸੀਂ ਡੈਮੋਸਟ੍ਰੇਟ ਕਰ ਸਕਦੇ ਹਾਂ। ਅਸੀਂ ਤਰਨਜੀਤ ਸਿੰਘ ਜੀ ਨਾਲ ਗੱਲ ਜਾਰੀ ਰੱਖਾਂਗੇ, ਇਹ ਸਾਨੂੰ ਦੱਸਦੇ ਪਏ ਨੇ ਕਿ ਆਪਾਂ ਕਰ ਸਕਦੇ ਹਾਂ ਬੈਸਟ ਯੂਜ਼ ਆਪਣੇ ਸਮਰ ਦਾ ਫੋਰ ਮੇਕਿੰਗ ਆਰ ਐਪਲੀਕੇਸ਼ਨ ਸਟਰੋਂਗਰ। ਵਿਲ ਕਮ ਬੈਕ ਆਫਟਰ ਅ ਸ਼ੋਰਟ ਬ੍ਰੇਕ। ਅਸੀਂ ਗੱਲ ਕਰ ਰਹੇ ਹਾਂ ਤਰਨਜੀਤ ਸਿੰਘ ਜੀ ਨਾਲ, ਜਿਹੜੇ ਇੱਕ MIT ਗ੍ਰੈਜੂਏਟ ਹਨ, ਐਂਡ ਇਹ ਸਾਨੂੰ ਦੱਸ ਰਹੇ ਨੇ ਸਾਡੀ ਕਮਿਊਨਿਟੀ ਦੇ ਬੱਚਿਆਂ ਨੂੰ ਕਿ ਕਿਵੇਂ ਉਹ ਕੀ ਚੀਜ਼ਾਂ ਕਰ ਸਕਦੇ ਨੇ ਜਿਸ ਦੇ ਨਾਲ ਉਹਨਾਂ ਦੀ ਜਿਹੜੀ ਐਪਲੀਕੇਸ਼ਨਸ ਹਨ ਉਹ ਸਟਰੋਂਗਰ ਹੋਣ, US ਵਿੱਚ ਟੋਪ ਸਕੂਲਸ ਵਿੱਚ ਜਾਣ ਲਈ। ਤਰਨਜੀਤ ਜੀ, ਇੱਕ ਗੱਲ ਦੱਸੋ, ਜਦ ਐਡਮਿਸ਼ਨ ਹੋ ਗਈ, ਤੁਸੀਂ ਕਾਲਜ ਵਿੱਚ ਪੜ੍ਹ ਰਹੇ ਹੋ, ਇੱਕ ਇੰਟਰਨਸ਼ਿਪ ਬੜਾ ਇੰਪੋਰਟੈਂਟ ਰੋਲ ਪਲੇ ਕਰਦੀ ਹੈ ਤੁਹਾਡੀ ਫਰਦਰ ਜੋਬ ਵਾਸਤੇ, ਕਿਆ ਤੁਸੀਂ ਵੀ ਕੋਈ ਇੰਟਰਨਸ਼ਿਪਸ ਕੀਤੀਆਂ ਇਦਾਂ? ਹਾਂਜੀ, ਜ਼ਰੂਰ ਕੀਤੀ। ਮੈਂ ਤਾਂ ਜਦੋਂ ਗਿਆ ਸੀ ਉਦੋਂ ਮੈਨੂੰ ਇੱਦਾਂ ਦੀ ਕੋਈ ਨੌਲੇਜ ਨਹੀਂ ਸੀ ਕਿ ਇਹ ਚੀਜ਼ਾਂ ਬਹੁਤ ਜ਼ਰੂਰੀ ਆ, ਪਰ ਮੇਰੇ ਜਿਹੜੇ ਰੂਮਮੇਟ ਸੀ ਉਹ ਵਧੀਆ ਫੈਮਿਲੀ 'ਚੋਂ ਆਇਆ ਸੀ, ਅਤੇ ਉਹਨਾਂ ਨੂੰ ਤਾਂ ਪਹਿਲੇ ਉਹਨਾਂ ਨੇ ਪੇਰੈਂਟਸ ਨੇ ਗਾਈਡ ਕੀਤਾ ਸੀ ਕਿ ਬੜੇ ਸਾਲ ਹੀ ਪਹਿਲੇ ਮਹੀਨੇ ਹੀ ਤੁਸੀਂ ਆਪਣੇ ਅਲਮਸ ਨੂੰ ਜਿਹੜੇ ਉੱਥੋਂ ਗ੍ਰੈਜੂਏਟ ਕਰ ਚੁੱਕੇ ਆ ਇੰਡਸਟਰੀ ਵਿੱਚ ਹੈਗੇ, ਉਹਨਾਂ ਨੂੰ ਜਾ ਕੇ ਈਮੇਲ ਰੀਚ ਆਊਟ ਕਰੋ ਕਿ ਮੈਂ ਇਹ ਇੱਦਾਂ ਬੱਚਾ ਆ, ਹਜੇ ਐਡਮਿਸ਼ਨ ਹੋਈ ਆ, ਮੈਂ ਇਸ ਫੀਲਡ ਵਿੱਚ ਅੱਗੇ ਕੰਮ ਕਰਨਾ ਚਾਹੁੰਦਾ ਹਾਂ, ਅਤੇ ਮੈਨੂੰ ਗਾਈਡ ਕਰੋ, ਅਤੇ ਫਿਰ ਉਹ ਤੁਹਾਨੂੰ ਹੈਲਪ ਕਰ ਦਿੰਦੇ ਆ। ਫਿਰ ਇੱਦਾਂ ਹੀ ਮੈਂ ਵੀ ਪਹਿਲੇ ਸਾਲ ਵੀ, ਦੂਜੇ ਸਾਲ ਵੀ, ਤੀਜੇ ਸਾਲ ਵੀ ਮੈਂ 3 ਇੰਟਰਨਸ਼ਿਪਸ ਕੀਤੀਆਂ, ਅਤੇ ਹੁਣ ਫਿਰ 4th ਫੇਜ ਫੁੱਲ ਟਾਈਮ ਜੋਬ ਸ਼ੁਰੂ ਕੀਤੀ ਆ। ਅੱਛਾ, ਅਤੇ ਇਹ ਇੰਟਰਨਸ਼ਿਪਸ ਤੁਹਾਨੂੰ ਕਿਵੇਂ ਮਿਲੀਆਂ, ਤੁਸੀਂ ਥੋੜ੍ਹਾ ਸਾਨੂੰ ਦੱਸੋਗੇ ਇਹਦੇ? ਹਾਂਜੀ, ਪਹਿਲੀ ਸਟੋਰੀ ਤਾਂ ਬਹੁਤ ਫਨੀ ਆ ਕਿ ਮੈਂ ਜਦੋਂ ਨਵੰਬਰ ਸੀ 2014 'ਚ, ਜਦੋਂ ਕਾਲਜ ਸ਼ੁਰੂ ਕੀਤਾ ਸਪਤੰਬਰ 2014 'ਚ, ਅਤੇ ਨਵੰਬਰ 'ਚ ਮੈਨੂੰ ਚੇਤਾ ਆ ਕਿ ਮੇਰੇ ਡੈਡੀ ਦਾ ਫੋਨ ਕਾਲ ਆਇਆ ਸੀ ਕਿ ਅੱਜ ਉਹਨਾਂ ਨੇ ਕਿਸੇ ਦੇ ਜਦੋਂ ਟੈਕਸੀ ਚਲਾਉਂਦੇ ਆ ਅਤੇ ਕਿਸੇ ਪੈਸੈਂਜਰ ਨਾਲ ਗੱਲ ਕਰਦੇ ਸੀ, ਅਤੇ ਉਹਦੇ 'ਚ ਮੇਰਾ ਨਾਮ ਆਇਆ, ਅਤੇ ਪੈਸੈਂਜਰ ਨੇ ਜਦੋਂ ਸੁਣਿਆ ਕਿ MIT ਜਾਂਦਾ ਹੈ, ਅਤੇ ਉਹਨਾਂ ਨੇ ਆਪਣਾ ਬਿਜ਼ਨਸ ਕਾਰਡ ਪਾਪਾ ਨੂੰ ਦੇ ਦਿੱਤਾ, ਅਤੇ ਪਾਪਾ ਨੇ ਫਿਰ ਮੈਨੂੰ ਬਿਜ਼ਨਸ ਕਾਰਡ ਫਾਰਵਰਡ ਕੀਤਾ, ਅਤੇ ਮੈਂ ਉਸ ਬੰਦੇ ਨੂੰ ਈਮੇਲ ਕੀਤੀ, ਉਹ ਨਿਕਲਿਆ ਕਿ ਇੱਕ ਬਹੁਤ ਤਕੜੇ ਹੈਜ ਫੰਡ ਦਾ ਵਿੱਚ MD ਸੀ ਬੰਦਾ, ਅਤੇ ਫਿਰ ਮੈਂ ਉਦੋਂ ਨਵੰਬਰ ਸੀ, ਉਦੋਂ ਮੈਂ ਉਹਨੂੰ 1-2 ਵਾਰ ਈਮੇਲ ਕੀਤਾ, ਉਹਦਾ ਰਿਪਲਾਈ ਆਇਆ ਸੀ 3-4 ਮਹੀਨੇ ਦਾ, ਬੈਕ ਐਂਡ ਫੋਰਥ ਫਾਈਨੈਂਸ ਬਾਰੇ ਗੱਲਾਂ ਕਰਦੇ ਰਹੇ। ਮੈਨੂੰ ਫਾਈਨੈਂਸ ਉਦੋਂ ਕੋਈ ਇੰਟਰਸਟ ਨਹੀਂ ਸੀ, ਕੋਈ ਪਤਾ ਨਹੀਂ ਸੀ ਕਿ ਇਸ ਫੀਲਡ 'ਚ ਕੀ ਓਪਰਚੁਨਿਟੀਜ਼ ਹੈ ਕੀ ਨਹੀਂ ਹੈਗੀਆਂ, ਅਤੇ ਫਿਰ ਜਦੋਂ 2-3 ਮਹੀਨੇ ਬਾਅਦ ਬੈਕ ਐਂਡ ਫੋਰਥ ਗੱਲ ਕਰਦੇ ਸੀ, ਤਾਂ ਫਿਰ ਗੱਲ ਸ਼ੁਰੂ ਹੋਈ ਇੰਟਰਨਸ਼ਿਪ ਦੀ। ਅਤੇ ਜਦੋਂ ਫਸਟ ਈਅਰ ਹੁੰਦਾ ਹੈ ਤੁਹਾਨੂੰ ਤੁਹਾਡਾ ਸਕਿੱਲ ਲੈਵਲ ਇੰਨਾ ਵਧੀਆ ਨਹੀਂ ਹੁੰਦਾ, ਪਰ ਉਸ ਮੈਂ ਤਾਂ ਫਿਰ ਮੈਂ ਸੈੱਟ ਕੀਤਾ ਸੀ ਕਿ ਉਸ ਸਮਰ ਮੈਂ ਆਪਣੇ ਪ੍ਰੋਫੈਸਰ ਨਾਲ ਰੀਸਰਚ ਕਰਨੀ ਆ, ਸਮਰ ਉੱਥੇ ਕੈਂਪਸ 'ਤੇ ਸਪੈਂਡ ਕਰੂੰਗਾ, ਅਤੇ ਮੈਂ ਉੱਦਾਂ ਉਹਨੂੰ ਦੱਸਿਆ, ਅਤੇ ਉਹ ਕਹਿੰਦਾ ਮੈਂ ਦੇਖਦਾ ਮੈਂ ਕੀ ਕਰ ਸਕਦਾ ਹਾਂ। ਫਿਰ ਉਹਨੇ ਆਪਣੀ ਕੰਪਨੀ 'ਚ ਆਪਣੇ ਹਿਊਮਨ ਰਿਸੋਰਸਿਸ ਡਿਪਾਰਟਮੈਂਟ ਨਾਲ ਰੀਚ ਆਊਟ ਕੀਤਾ, ਅਤੇ ਮੈਨੂੰ ਕਿਉਂਕਿ ਉਹਨੂੰ ਮੇਰੇ ਬੈਕਗ੍ਰਾਊਂਡ ਬਾਰੇ ਸਾਰਾ ਪਤਾ ਸੀ ਕਿ ਮੈਂ ਕਿੱਦਾਂ ਕਿੱਥੋਂ ਆਇਆ, ਕਿ ਇੱਥੇ ਕਿੱਦਾਂ ਪੜ੍ਹਿਆ ਆ, ਅਤੇ ਉਹ ਵੀ ਬੰਦਾ ਇੰਡੀਅਨ ਸੀ। ਅਤੇ ਫਿਰ
उन जदों एच आर नाल रीच आउट करके इंटरव्यू सैट किए, मेरी 4-5 इंटरव्यूज हुई तो उन्होंने फिर मैं इंटर्नशिप ऑफर कर दी। तो इस करके मेरा मेरी पढ़ाई का एरिया तो कंप्यूटर साइंस सी, पर उन्होंने अपने क्वांटिटेटिव स्ट्रैटेजी डिपार्टमेंट मैं इंटर्नशिप दी। तो फिर मैं उत्थे अपने हजे इन चीज़ा मैं कॉलेज भी नहीं सीखिया सी जिन्हिया उत्थे समर च सीखिया। तो फिर इदा ही मेरा इंटर्नशिप अपने फाइनेंस में इंट्रस्ट बढ़िया। तो फिर तो बाद हौली हौली बाकी ऑपरचुनिटीज़ बारे पता लगा कि बाकी ऑपरचुनिटीज़ की आ, कि नहीं है। फिर दे सैकेंड समर च मैं फिर गोल्डमैन सैक्स च काम किया। तो थर्ड समर च एक होर हैज फंड AQR च काम किया। ठीक है जी। तो असी सोचे जेडे इतने हाई स्कूल जो होंगे सारिया ये मैंटैलिटी होंगी सी कि जो कॉलेज पढ़ना है उदो काम जो नाल काम करना कोई एज ए पार्ट टाइम जॉब करनी है कोई जिद थोड़े दो पैसे मिल सकन। असी ये नहीं सोचते कि हाँ जो असी कॉलेज में पढ़ते सू जिस फील्ड से अगर काम करना चाहते उस भी वर्क एक्सपीरियंस मिले क्योंकि वो वर्क एक्सपीरियंस थानू जो तुम हूँ हजे पढ़ते हैं जो मिल जाए तो फिर जो तुम जॉब ले अपलाई करना है फिर तुम सारे तो एक स्टैप अगे पहले ही हो जाना है जी जी। तो उस फील्ड बारे पता है उस ऑपरचुनिटीज़ केड़ियाँ उस सारा कुछ पता है। तो जो तुम इंपलॉयर को जाना है तो उन्होंने तुम्हें बाकियों तो प्रैफर करना है। इस करके इंटर्नशिप्स करनी बहुत जरूरी है जो तुम कॉलेज में पढ़ते हैं। तरनजीत जी इन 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 एप्लीकेशंस विच स्कूल्स दी एप्लीकेशंस विच थोड़ा वर्क एक्सपीरियंस कितना हेल्प करता है? मोर के जो कॉलेजेस नो अप्लाई करते हैं उदो बहुत वर्क एक्सपीरियंस ते ध्यान नहीं दिता जाता क्योंकि वो चाहते हैं कि तुम जिस फील्ड में जाना चाहते हैं क्योंकि हर एक कॉलेज चाहता कि पुछता है कि तुम किस फील्ड में जाना चाहते हैं उस फील्ड में तुम की काम किया है ना कि तुसी प्रोफेशनली किन्ना काम किया वर्क किया है। उदेच जे तुसी रिसर्च की है किसे कोई टॉपिक ते अपने बारे कुछ लिखा है पब्लिक लिखा है वो ज़्यादा बेनिफिट हो सकता है जेड़ा तुसी पार्ट टाइम वर्क नाल। अगर अगर साढ़े कोई ऐसे यंग बंदे हैं जिन्हें लेट्स से हाई स्कूल करके ग्राफिक डिजाइन या ऐसे जे कोई काम कोई पार्ट टाइम जॉब्स या कि उस फील्ड में काम किया है एंड आफ्टर अ कपल ऑफ इयर्स दे रियलाइज कि दिस इज द फील्ड आई वांट टू गो इन एंड फिर जब अपनी एप्लीकेशंस कर दें डज दैट हेल्प? हाँ जी। फिर उस क्योंकि वो जी पार्ट टाइम जॉब तुम एक स्किल्ड पार्ट टाइम जॉब की है ना जी अनस्किल्ड नहीं सी उस कोई स्किल थोड़ी डेवलप हुई तो जे तुम वो काम किया है हाँ जी तुम अपना पोर्टफोलियो बिल्ड करो सारे डॉक्यूमेंट करो कि प्रोजेक्ट किया उस कंपनी जिथे भी पार्ट टाइम तुम काम किया फिर जो तुम अप्लाई करते हैं तुम उन्होंने अपनी एप्लीकेशन के पूरा पोर्टफोलियो भेजो फिर वो देखते हैं कि हाँ जी इस बंदे को इन ग्राउंड कोई कुछ नहीं सी ग्राउंड जीरो तो बिल्डअप होया तो इन सारा काम सीखा अपने खुद अपने दम से सीखा तो फिर उन्होंने जरूर तुम रखी लेना है। फिर तो चलो तो इस सारे प्रोसेस तुसी एक एक पब्लिक स्कूल गए हो जेड़ा कोई बड़ा ज़्यादा वेल नोन पब्लिक स्कूल नहीं हैगा एंड जेड़ी थोड़ी सफर रही टू MIT एंड दैन कंप्लीशन ऑफ MIT इस दे विच थोड़े टीचर्स का कैसी सपोर्ट रही? टीचर्स की तुम पहले भी जिदा दस्या कि पेरेंट्स तो हजे इंडिया तो आए थे तो उन्होंने एजुकेशन सिस्टम बारे कुछ नहीं पता सी जी, सारी मेरी सोर्स ऑफ इनफॉरमेशन टीचर्स तो आंदी सी जी। ते टीचर्स नाल मैं जिदा क्या रोबोटिक्स कंप्यूटर रोबोटिक्स टीम शुरू की थी ते इस करके हरेक जो स्कूल खत्म हो जाता सी टीचर ना सी तीन तीन चार चार घंटे बैठे रहीदा हुंदा सी जी, ते फिर उस टीचर नाल बैंदे सी फिर असी होर टीचर तो भी हेल्प मंगी सी ते उन्होंने भी मेल बोलचाल शुरू हो गई इसदा फिर उन्होंने तो चीज़ा सीखने को मिली कि हाँ अगे जाके कि यूनिवर्सिटीज या किदा के फील्ड जाना चाहिए की करना चाहिए आ जिदा हूँ मैं मेरी इंग्लिश पोर सी जो मैं आया सी जे जो मैं ऐसे लिखने सी तो मेरे नाल बैठ के मेरे कॉलेज काउंसलर ने मेरे ना जो डेडलाइन तो एक महीना पहला सी रोज़ रात नू फोन ते गल्ला करदे हुंदे सी ते उन बैक एंड फोर्थ ऐसे लिख के भेजने एडिट करने वो चीज़ जे कला हुंदा तो किसी ने कुछ दसना नहीं सी पर वो बहुत एक क्रूशल फैक्टर सी तो इस करके उन्हां दी गाइडेंस तो जरूर चाहिए सी।
ਐਗਜੈਕਟਲੀ ਆਹੀ ਚੀਜ਼ ਅਸੀਂ ਆਪਣੇ ਯੰਗ ਬੱਚੇ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਦ ਤੁਸੀਂ ਸਕੂਲ 'ਚੋਂ ਇੱਥੇ ਬੜੇ ਅਬੰਡੈਂਟ ਰਿਸੋਰਸਿਜ਼ ਅਵੇਲੇਬਲ ਹਨ, ਜੋ ਲੋਕ ਇਸ ਲਾਈਨ ਹੀ ਚਾਹੁੰਦੇ ਹਨ, ਟੀਚਿੰਗ ਲਾਈਨ ਹੀ ਚਾਹੁੰਦੇ ਹਨ, ਬੜੇ ਡੈਡੀਕੇਟਿਡ ਲੋਕ ਹੈਗੇ, ਦੇ ਵਾਂਟ ਟੂ ਹੈਲਪ ਯੂ, ਉਹ ਤੁਹਾਡੀ ਹੈਲਪ ਕਰਨਾ ਚਾਹੁੰਦੇ ਹਨ, ਤੁਸੀਂ ਉਹਨਾਂ ਕੋਲ ਜਾਓ, ਉਹਨਾਂ ਨਾਲ ਗੱਲ ਕਰੋ, ਉਹਨਾਂ ਨਾਲ ਆਪਣੇ ਇੰਟਰਸਟ ਦੀ ਗੱਲ ਕਰੋ, ਉਹਨਾਂ ਨੂੰ ਸਿੱਖ, ਉਹਨਾਂ ਤੋਂ ਪਤਾ ਚੱਲਦਾ ਹੈ ਕਿ ਕਿੱਥੇ ਕੋਈ ਸਾਇੰਸ ਫੇਅਰ ਹੋ ਰਿਹਾ ਹੈ, ਕਿੱਥੇ ਕੋਈ ਐਸਾ ਰੋਬੋਟਿਕਸ ਕੰਪੀਟੀਸ਼ਨ ਹੋ ਰਿਹਾ, ਕਿਸ ਕਿਸਮ ਦੀ ਸਕੋਲਰਸ਼ਿਪਸ ਹਨ ਜਿਹਨਾਂ ਦੀ ਕਰਕੇ ਤੁਸੀਂ ਜਿਹਨਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਤੁਹਾਡੇ ਲਿੰਕਸ ਬਣਦੇ ਹਨ, ਤੁਹਾਨੂੰ ਰੈਫਰੈਂਸਿਸ ਮਿਲਦੇ ਹਨ, ਔਰ ਤੁਹਾਡੇ ਜਿਹੜੇ ਐਵਨਿਊਜ਼ ਹਨ ਉਹ ਖੁੱਲ੍ਹਦੇ ਹਨ। ਬਹੁਤ ਬਹੁਤ ਵਾਰ ਇੱਦਾਂ ਹੁੰਦਾ ਹੈ ਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਹਾਡੀ ਫੈਮਿਲੀ ਇੰਡੀਆ ਤੋਂ ਰੀਸੈਂਟਲੀ ਆਈ, ਰਾਈਟ, ਉਹ ਫੈਮਿਲੀਜ਼ ਕਈ ਵਾਰ ਇੰਨੀ ਪੜ੍ਹੀਆਂ ਲਿਖੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਆਪ ਨਹੀਂ ਪਤਾ ਕੀ ਹੋ ਰਿਹਾ, ਅੱਗੇ ਬੱਚੇ ਲੈਂਗੁਏਜ ਦਾ ਬੈਰੀਅਰ ਹੁੰਦਾ, ਅਤੇ ਜਿਹੜਾ ਦਾ ਓਨਲੀ ਰਿਸੋਰਸ ਸਾਡੀ ਕਮਿਊਨਿਟੀ ਵਿੱਚ, ਆਈ ਬਿਲੀਵ ਕਿ ਇੰਨੇ ਰਿਸੋਰਸਿਸ ਹਾਲੀ ਨਹੀਂ ਹਨ ਕਿ ਅਸੀਂ ਆਪਣੇ ਬੱਚੇ ਨੂੰ ਗਾਈਡ ਕਰ ਸਕੀਏ, ਅਤੇ ਜਿਹੜਾ ਸਭ ਤੋਂ ਵੱਡਾ ਰਿਸੋਰਸ ਹੈ ਉਹ ਤੁਹਾਡਾ ਸਕੂਲ ਹੈ, ਉਹ ਸਕੂਲ ਦੇ ਟੀਚਰਸ ਹਨ, ਉਹਨਾਂ ਤੋਂ ਦੂਰ ਨਾ ਜਾਓ, ਉਹਨਾਂ ਤੋਂ ਭਜੋ ਨਹੀਂ, ਉਹਨਾਂ ਨਾਲ ਜਾ ਕੇ ਗੱਲ ਕਰੋ, ਉਹਨਾਂ ਨਾਲ ਉਹਨਾਂ ਨੂੰ ਪੁੱਛੋ ਕੀ ਓਪਰਚੁਨਿਟੀਜ਼ ਹਨ, ਆਈ ਥਿੰਕ ਦੇ ਵਿਲ ਆਲਵੇਜ਼ ਹੈਲਪ। ਯੈਪ, ਡੈਫੀਨੇਟਲੀ, ਕਿਉਂਕਿ ਜਿੱਦਾਂ ਹੁਣ ਮੇਰੇ ਟੀਚਰਸ ਨਾਲ ਸਰਕਲ ਬਣਿਆ ਸੀ, ਸਾਰੇ ਟੀਚਰਸ ਜਾਣਦੇ ਸੀ ਜੀ, ਅਤੇ ਮੈਨੂੰ ਚੇਤਾ 2013 ਵਿੱਚ 53 ਯੂਨੀਅਨ ਸੀ, ਜਿਹੜੀ ਕਲਾਸ ਆਫ 1963 ਜਦੋਂ ਗ੍ਰੈਜੂਏਟ ਹੋਈ ਸੀ, ਅਤੇ ਉਹ ਵਾਪਸ ਆਪਣੇ ਅਲਮ ਰੀਯੂਨੀਅਨ ਵਾਸਤੇ ਆਏ ਸੀ ਜੀ, ਅਤੇ ਉਹ ਟੀਚਰ ਨੇ ਮੈਨੂੰ ਇੱਕ ਅਲਮ ਦਾ ਇੰਟਰੋਡਿਊਸ ਕਰਵਾਇਆ, ਉਹਨਾਂ ਦਾ ਨਾਮ ਸੀ ਜੋਕ ਲਾਈਨ, ਅਤੇ ਉਹ ਹਾਈ ਸਕੂਲ ਤੋਂ ਗ੍ਰੈਜੂਏਟ ਹੋਏ ਸੀ 1963 'ਚ, ਅਤੇ ਫਿਰ ਜਦੋਂ ਉਹਨਾਂ ਨੇ ਦੱਸਿਆ ਕਿ ਹਾਂ ਉਹ ਆ ਰਹੇ ਆ, ਅਤੇ ਫਿਰ ਮੈਂ ਜਾ ਕੇ ਸਰਚ ਕੀਤਾ, ਅਤੇ ਉਹ 2002 ਅੰਡਰ ਬਲੂਮਬਰਗ ਨਿਊਯਾਰਕ ਸਿਟੀ ਡਿਪਾਰਟਮੈਂਟ ਆਫ ਐਜੂਕੇਸ਼ਨ ਦੇ ਹੈਡ ਰਹੇ ਸੀ। ਅੱਛਾ ਜੀ। ਅਤੇ ਫਿਰ ਉਹਨਾਂ ਨਾਲ ਵੀ ਗੱਲਬਾਤ, ਮੈਂ ਉਹਨਾਂ ਨੂੰ ਈਮੇਲ ਬੈਕ ਐਂਡ ਫੋਰਥ ਲਿਖਦਾ ਰਿਹਾ, ਅਤੇ ਫਿਰ ਜਦੋਂ ਗ੍ਰੈਜੂਏਟ ਹੋਇਆ ਅਤੇ ਉਹਨਾਂ ਨੂੰ ਪਤਾ ਲੱਗਾ ਕਿ ਮੈਂ MIT ਜਾ ਰਿਹਾ ਹਾਂ, ਅਤੇ ਫਿਰ ਉਹਨਾਂ ਨੇ ਮੈਨੂੰ ਇੱਕ ਲੈਪਟਾਪ ਵੀ ਗਿਫਟ ਦਿੱਤਾ ਸੀ। ਇੱਦਾਂ ਦੇ ਛੋਟੀ ਛੋਟੀ ਚੀਜ਼ਾਂ ਆ, ਪਰ ਜਦੋਂ ਤੁਹਾਨੂੰ ਛੋਟੀਆਂ ਛੋਟੀਆਂ ਚੀਜ਼ਾਂ ਕਈ ਪਾਸਿਓਂ ਮਿਲ ਜਾਂਦੀਆਂ, ਤਾਂ ਇੱਕ ਬਹੁਤ ਬਿਗ ਫੈਕਟਰ ਪਲੇ ਕਰ ਜਾਂਦੀਆਂ। ਡੈਫੀਨੇਟਲੀ, ਇਹ ਇੱਕ ਹੋਰ ਬਹੁਤ ਵੱਡਾ ਫੈਕਟਰ ਹੈ ਕਿ ਜਿਹੜੀ ਤੁਹਾਡੇ ਸਕੂਲ ਦੀ ਐਲਮਨਾਏ ਹੈ ਉਹ ਹਮੇਸ਼ਾ ਹੈਲਪ ਕਰਦੀ ਹੈ। ਇਹ ਕੰਟਰੀ ਇੱਕ ਓਲਡ ਸਕੂਲ ਕਲੱਬ ਕਿਹਾ ਜਾਂਦਾ ਹੈ ਇਸਨੂੰ, ਅਤੇ ਉਹ ਹਮੇਸ਼ਾ ਜਿਸ ਤਰ੍ਹਾਂ ਇਹ ਦੱਸ ਰਹੇ ਕਿ ਇਹਨਾਂ ਨੂੰ ਇੱਕ ਲੈਪਟਾਪ ਉਹਨਾਂ ਨੇ ਗਿਫਟ ਕੀਤਾ, ਐਂਡ ਯੂ ਮੇਕ ਯੂਰ ਕੰਟੈਕਟਸ ਆਲਵੇਜ ਰਿਸੋਰਸਿਸ। ਇਹ ਤੁਸੀਂ ਬਹੁਤ ਸੋਹਣੀ ਗੱਲ ਦੱਸੀ। ਤਰਿੰਦਰ ਜੀ, ਇੱਕ ਗੱਲ ਜਿਹੜੀ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਸਾਡੀ ਕਮਿਊਨਿਟੀ ਵਿੱਚ ਕਈ ਲੋਕ ਸਾਡੇ ਨਾਲ ਇੱਦਾਂ ਦੀ ਗੱਲ ਕਰਦੇ ਹਨ ਕਿ ਉਹਨਾਂ ਨੂੰ ਇਹ ਫੀਲਿੰਗ ਆਉਂਦੀ ਹੈ ਕਿ ਇਹ ਜਿਹੜੀ ਮਤਲਬ ਬੜੀ ਸਫਿਸਟੀਕੇਟਡ ਪੋਜੀਸ਼ਨਸ ਹਨ, ਜਿਸ ਤਰ੍ਹਾਂ ਸਕੂਲਸ ਹਨ, ਜਾਂ ਉਸ ਤੋਂ ਬਾਅਦ ਯੂਨੋ ਫਾਈਨੈਂਸ ਦੀ ਫੀਲਡ ਜਾਣਾ ਚਾਹੁੰਦੇ ਹਨ, ਜਾਂ ਅੱਛੀ ਪੋਜੀਸ਼ਨ 'ਚ ਕੰਮ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਇਹ ਫੀਲ ਹੁੰਦਾ ਕਿ ਕਈ ਵਾਰ ਜਿਹੜਾ ਸ਼ਾਇਦ ਸਾਡਾ ਸਰੂਪ ਹੈ, ਸਿੱਖੀ ਸਰੂਪ, ਇਹ ਥੋੜ੍ਹਾ ਜਿਹਾ ਸਾਡੇ ਵਾਸਤੇ ਲੈਟ ਡਾਊਨ ਨਾ ਹੋ ਜਾਏ। ਤੁਸੀਂ ਇੱਦਾਂ ਦਾ ਕੁਛ ਫੀਲ ਕੀਤਾ ਕਦੇ? ਨਹੀਂ, ਬਿਲਕੁਲ ਨਹੀਂ। ਅਸਲ 'ਚ ਕਿ ਮੈਨੂੰ ਜਦੋਂ ਹਾਈ ਸਕੂਲ 'ਚ ਹੁੰਦਾ ਸੀ, ਤਾਂ ਜਦੋਂ ਸਕੂਲ ਕਾਲਜ ਵੀ ਹੁੰਦਾ ਸੀ ਕਿ ਜਦੋਂ ਦੱਸਦਾ ਸੀ ਕਿ ਮੈਂ ਵਾਲ ਸਟਰੀਟ 'ਚ ਕੰਮ ਕਰਨਾ ਚਾਹੁੰਦਾ ਹਾਂ, ਸ਼ੌਂਕ ਹੈਗਾ ਆ, ਅਤੇ ਉਹ ਕਹਿੰਦੇ ਹੁੰਦੇ ਸੀ ਕਿ ਤੈਨੂੰ ਤਾਂ ਫਿਰ ਦਾੜੀ ਕੱਟਣੀ ਪੈਣੀ, ਕਲੀਨ ਸ਼ੇਵ ਹੋਣਾ ਪੈਣਾ ਆ, ਅਤੇ ਉਦੋਂ ਲੱਗਦਾ ਹੁੰਦਾ ਸੀ ਕਿ ਮੈਂ ਵੀ, ਪਰ ਜਦੋਂ ਪ੍ਰੋਸੈਸ ਸ਼ੁਰੂ ਕੀਤਾ, ਜਦੋਂ ਇੰਟਰਵਿਊ ਪ੍ਰੋਸੈਸ ਥਰੂ ਗਿਆ, ਉੱਥੇ ਕਿਸੇ ਨੇ ਕੋਈ ਕੁਛ ਨਹੀਂ, ਉਂਗਲੀ ਨਹੀਂ ਉਠਾਈ, ਸਾਰਿਆਂ ਨੂੰ ਸਮਾਂ ਕਿ ਤੁਸੀਂ ਸਭ ਤੋਂ ਯੂਨੀਕ ਹੁੰਦੇ ਆ, ਅਤੇ ਉਹਨਾਂ ਨੇ ਜਦੋਂ ਇੰਟਰਵਿਊਜ਼ ਕਰਦੇ ਆ, ਉਹ ਮਤਲਬ ਦਾ ਦਿਨ 'ਚ ਕਿੰਨੇ ਜਣਿਆਂ ਨੇ ਮਿਲਦੇ ਆ, ਤੁਸੀਂ ਵੀ ਇੱਕ ਪੱਗ ਵਾਲਾ ਸਰਦਾਰ ਬੰਦਾ ਮਿਲਦਾ ਹੈ, ਅਤੇ ਫਿਰ ਉਹਨਾਂ ਦੇ ਮਨ 'ਤੇ ਜੇ ਤੁਸੀਂ ਆਪਣੇ ਮੈਰਿਟਸ ਹੈਗੇ ਆ, ਤੁਹਾਨੂੰ ਤੁਹਾਡੇ ਕੋਲ ਸਾਰੇ ਕ੍ਰੈਡੈਂਸ਼ਲਸ ਹੈਗੇ ਆ, ਤਾਂ ਫਿਰ ਉਹ ਇੱਕ ਇੰਪਰੈਸ਼ਨ ਛੱਡ ਜਾਂਦੀ ਹੈ, ਫਿਰ ਉਹਨਾਂ ਜ਼ਿਆਦਾ ਚੇਤੇ ਰਹਿੰਦਾ ਆ। ਇਸ ਗੱਲ ਦੀ ਕੋਈ ਕਮੀ ਤੁਸੀਂ ਕਦੀ ਮਹਿਸੂਸ ਨਹੀਂ ਕੀਤੀ? ਤਰਨਜੀਤ ਜੀ, ਸਾਨੂੰ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ। ਅਸੀਂ ਚਾਹਾਂਗੇ ਅਸੀਂ ਆਪਣੇ ਸਾਰੇ ਯੰਗ ਬੰਦਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਇਹ ਤਰਨਜੀਤ ਜੀ ਨਾਲ ਕੰਟੈਕਟ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਤਰਨਜੀਤ, ਤੁਸੀਂ ਆਪਣਾ ਕੋਈ ਈਮੇਲ ਵਗੈਰਾ ਦੱਸ ਸਕਦੇ ਹੋ? ਹਾਂਜੀ, ਤੁਸੀਂ ਮੈਨੂੰ ਈਮੇਲ ਕਰ ਸਕਦੇ ਆ reachtaranjeetsingh@gmail.com, ਅਤੇ ਮੈਂ ਆਪਣੀ ਫੁੱਲ ਕੋਸ਼ਿਸ਼ ਕਰੂੰਗਾ ਕਿ ਤੁਹਾਡਾ ਕਿਸੇ ਵੀ ਤਰ੍ਹਾਂ ਹੈਲਪ ਕਰ ਸਕਾਂ। ਅਤੇ ਕੋਈ ਵੀ ਸਾਡੇ ਜੋ ਯੰਗ ਬੰਦੇ ਕੋਈ ਗਾਈਡੈਂਸ ਚਾਹੁਣ, ਕੋਈ ਮੈਂਟਰਸ਼ਿਪ ਚਾਹੁਣ, ਤਾਂ ਤੁਸੀਂ ਉਹਨਾਂ 'ਚ ਹੈਲਪ ਕਰੋਗੇ? ਹਾਂਜੀ, ਡੈਫੀਨੇਟਲੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਏਸੀ ਜੀ ਅੱਜ ਦਾ ਐਪੀਸੋਡ, ਤਰਨਜੀਤ ਸਿੰਘ ਜੀ, ਅਸੀਂ ਤੁਹਾਨੂੰ ਇਨਕਰੇਜ ਕਰਾਂਗੇ ਕਿ ਤੁਸੀਂ ਇਹਨਾਂ ਨੂੰ ਰੀਚ ਆਊਟ ਕਰੋ, ਇਹਨਾਂ ਦਾ ਈਮੇਲ ਇਹਨਾਂ ਨੇ ਦੱਸਿਆ, ਔਰ ਅਸੀਂ ਇਸ ਨੂੰ ਡਿਸਪਲੇ ਵੀ ਕਰਾਂਗੇ, ਅਤੇ ਇਹ ਤੁਸੀਂ ਪਲੀਜ਼ ਇਹ ਐਫਰਟ ਕਰੋ, ਐਂਡ ਤੁਸੀਂ ਆਪਣੀ ਲਾਈਫ ਆਪ ਇੰਪਰੂਵ ਕਰ ਸਕਦੇ ਹੋ। ਮੈਂ ਆਪਣੇ ਸਾਰੇ ਯੰਗ ਭਰਾਵਾਂ ਨੂੰ, ਭੈਣਾਂ ਨੂੰ ਇਹੀ ਕਹਾਂਗਾ ਕਿ ਇਹ ਟਾਈਮ ਹੈਗਾ, ਜੋ ਵੀ ਤੁਸੀਂ ਕਰਨਾ ਚਾਹੋ, ਇਸ ਦੀ ਕੋਈ ਲਿਮਿਟ ਨਹੀਂ ਹੈਗੀ ਹੈ। ਥੈਂਕ ਯੂ ਵੈਰੀ ਮੱਚ। ਥੈਂਕ ਯੂ। ਸੀ ਯੂ ਨੈਕਸਟ ਟਾਈਮ।